ਪੰਜਾਬੀ ਇੰਡਸਟਰੀ ਦੇ ਵਾਇਰਲ ਕਲਾਕਾਰਾਂ ਬਾਰੇ ਗੱਲਬਾਤ ਕਰਾਂਗੇ। ਇੰਨੀ ਦਿਨੀ ਚਰਚਾ ਵਿੱਚ ਨੇ ਖਾਸ ਕਰ ਇੱਕ ਫੀਮੇਲ ਸਿੰਗਰ ਦੀ। ਦਾਤੀ ਦੇ ਇੱਕ ਪਾਸੇ ਤੇ ਦੁਨੀਆਂ ਦੇ ਦੋ ਪਾਸੇ ਦੰਦੇ ਹੁੰਦੇ ਨੇ, ਇਹ ਕਹਾਵਤ ਕਿਤੇ ਨਾ ਕਿਤੇ ਇਸ ਫੀਮੇਲ ਸਿੰਗਰ ਨਾਲ ਜੁੜੀ ਨਜ਼ਰ ਆ ਰਹੀ ਹੈ। ਤੇ ਇਨਸਾਨੀਅਤ ਦੀ ਗੱਲ ਵੀ ਕਰਾਂਗੇ ਵੀ ਆਪਣੇ ਲਈ ਤਾਂ ਹਰ ਕੋਈ ਜਾਉਂਦਾ, ਕਦੇ ਦੂਜੇ ਲਈ ਜਾਉਣਾ ਸਿੱਖੋ। ਤਾਂ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਛ ਕੁ ਨਵੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਵਾਇਰਲ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਜੇ ਬੰਦਾ ਗਲਤ ਹੁੰਦਾ ਤਾਂ ਉਦੋਂ ਤਾਂ ਲੋਕਾਂ ਨੇ ਗਲਤ ਕਹਿਣਾ ਹੀ ਆ, ਪਰ ਜਦੋਂ ਉਹਨਾਂ ਹੀ ਲੋਕਾਂ ਦੀਆਂ ਗੱਲਾਂ ਤੇ ਅਮਲ ਕਰਕੇ ਬੰਦਾ ਸੁਧਰਦਾ, ਫਿਰ ਵੀ ਲੋਕ ਗਲਤ ਕਹਿਣੋਂ ਨਹੀਂ ਟਲਦੇ, ਫਿਰ ਵੀ ਲੋਕ ਗਲਤ ਕਹਿੰਦੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਲੋਕ ਆਪਣੇ ਘਰ ਦਾ ਕਲੇਸ਼ ਵੀ ਸਾਂਝਾ ਕਰਨ ਲੱਗ ਪਏ ਆ। ਖਾਸ ਕਰ ਕਲਾਕਾਰਾਂ ਦੀ ਗੱਲ ਕਰਾਂਗੇ ਕਿ ਕਈ ਕਲਾਕਾਰ ਸੋਸ਼ਲ ਮੀਡੀਆ 'ਤੇ ਆਪਣੀ ਨਿੱਜੀ ਲਾਈਫ ਸ਼ੇਅਰ ਕਰ ਰਹੇ ਆ, ਕਿਤੇ ਨਾ ਕਿਤੇ ਬਾਅਦ ਵਿੱਚ ਉਹਨਾਂ ਨੂੰ ਇਹਨਾਂ ਗੱਲਾਂ ਨੂੰ ਲੈ ਕੇ ਪਛਤਾਉਣਾ ਪੈਂਦਾ ਅਤੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਜਦੋਂ ਕੋਈ ਆਪਣੀ ਨਿੱਜੀ ਲਾਈਫ ਬਾਰੇ ਸ਼ੇਅਰ ਕਰਦਾ ਤਾਂ ਫਿਰ ਲੋਕਾਂ ਨੂੰ ਗੱਲਾਂ ਕਹਿਣ ਦਾ ਮੌਕਾ ਮਿਲ ਜਾਂਦਾ। ਗੱਲ ਕਰਾਂਗੇ ਜੋਤੀ ਨੂਰਾ ਦੇ ਬਾਰੇ। ਜਿਵੇਂ ਕਿ ਆਪ ਸਭ ਨੂੰ ਪਤਾ, ਜੋਤੀ ਨੂਰਾ ਅੱਜ ਤੋਂ 10-11 ਮਹੀਨੇ ਤੋਂ ਆਪਣੇ ਮਾਪਿਆਂ ਨੂੰ ਛੱਡ ਅਲੱਗ ਰਹਿ ਰਹੀ ਸੀ। ਉਸ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ। ਜੋਤੀ ਨੂਰਾ ਦੇ ਦੂਜੇ ਵਿਆਹ ਬਾਰੇ ਵੀ ਤੁਸੀਂ ਜਾਣਦੇ ਹੋ। ਲੋਕ ਜੋਤੀ ਨੂਰਾ ਨੂੰ ਪਹਿਲਾਂ ਵੀ ਕਮੈਂਟਾਂ ਵਿੱਚ ਚੰਗਾ ਮਾੜਾ ਬੋਲਦੇ ਸੀ ਅਤੇ ਸਲਾਹਾਂ ਦੇਣ ਵਾਲੇ ਵੀ ਬਹੁਤ ਹੁੰਦੇ ਨੇ, ਜਿਵੇਂ ਉਸੇ ਤਰ੍ਹਾਂ ਸਲਾਹਾਂ ਵੀ ਦਿੱਤੀਆਂ ਜਾਂਦੀਆਂ ਸੀ। ਜੋਤੀ ਨੂਰਾ ਨੂੰ ਲੋਕ ਕਮੈਂਟ ਕਰਦੇ ਸੀ ਵੀ ਤੂੰ ਮਾਪਿਆਂ ਨਾਲ ਚੰਗੀ ਨਹੀਂ ਕੀਤੀ, ਤੇਰੇ ਪਿਤਾ ਕਰਕੇ ਤੂੰ ਫੇਮਸ ਹੋਈ, ਗੁਲਸ਼ਨ ਮੀਰ ਜੀ ਨੇ ਜੇ ਮਿਹਨਤ ਕੀਤੀ ਤਾਂ ਅੱਜ ਤੁਹਾਡਾ ਇੱਥੋਂ ਤੱਕ ਨਾਮ ਬਣਿਆ, ਤੇ ਤੁਸੀਂ ਉਹਨਾਂ ਨੂੰ ਹੀ ਧੋਖਾ ਦੇ ਦਿੱਤਾ। ਤੁਸੀਂ ਮਾਪਿਆਂ ਨਾਲ ਇੱਦਾਂ ਨਹੀਂ ਕਰਨਾ ਸੀ, ਤੁਹਾਨੂੰ ਮੁੜ ਤੋਂ ਪਰਿਵਾਰ ਦੇ ਨਾਲ ਰਹਿਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਜੇ ਅੱਜ ਅਗਲਿਆਂ ਦਾ ਪਰਿਵਾਰ ਇਕੱਠਾ ਹੋਇਆ, ਕਈ ਵਿਦਵਾਨ ਉਸ ਵਿੱਚ ਵੀ ਖੁਸ਼ ਨਹੀਂ। ਅੱਜ ਤੁਸੀਂ ਕੁਛ ਕੁ ਕਮੈਂਟ ਦੇਖ ਸਕਦੇ ਹੋ, ਲੋਕ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਕੱਠੇ ਹੋ ਜਾਓ, ਜੇ ਅੱਜ ਇਕੱਠੇ ਹੋ ਗਏ ਤਾਂ ਅੱਜ ਕਹਿਣ ਲੱਗ ਪਏ ਇਹ ਡਰਾਮਾ ਫੈਮਿਲੀ ਹੈ। ਹੁਣ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਆਪਾਂ ਨੂੰ ਨੈਗੇਟਿਵਿਟੀ ਦੇਖਣ ਦੀ ਕਿੰਨੀ ਆਦਤ ਹੋ ਗਈ ਹੈ। ਆਪਾਂ ਹਰ ਸਮੇਂ ਨੈਗੇਟਿਵਿਟੀ ਦੇਖਦੇ ਹਾਂ, ਉਸ ਪਿੱਛੇ ਵੀ ਕਈ ਕਾਰਨ ਨੇ। ਆਪਾਂ ਖੁਦ ਵੀ ਨੈਗੇਟਿਵਿਟੀ ਨਹੀਂ ਦੇਖਦੇ ਕਿਉਂਕਿ ਆਪਾਂ ਨੂੰ 80% ਸੋਸ਼ਲ ਮੀਡੀਆ 'ਤੇ ਨੈਗੇਟਿਵਿਟੀ ਦਿਖਾਈ ਜਾਂਦੀ ਹੈ, ਇਸ ਲਈ ਆਪਾਂ ਦੇਖਦੇ ਹਾਂ। ਕਿਤੇ ਨਾ ਕਿਤੇ ਲੋਕਾਂ ਦਾ ਵੀ ਇਸ ਦੇ ਵਿੱਚ ਕਸੂਰ ਨਹੀਂ, ਕਿਉਂਕਿ ਜੋ ਕੁਛ ਦੇਖਾਂਗੇ ਆਪਾਂ ਉਹ ਕੁਛ ਆਪਣੇ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ। ਬਹੁਤ ਘੱਟ ਲੋਕ ਨੇ ਜੋ ਪੋਜ਼ਿਟਿਵ ਗੱਲ ਕਰਦੇ ਆ, ਪਰ ਤੁਸੀਂ ਇਹਨਾਂ ਚੀਜ਼ਾਂ ਤੋਂ ਸਿੱਖ ਸਕਦੇ ਹੋ। ਤੁਹਾਡੀ ਸੋਸ਼ਲ ਮੀਡੀਆ ਦੀ ਲਾਈਫ ਤੇ ਪਰਸਨਲ ਲਾਈਫ ਵਿੱਚ ਅੰਤਰ ਹੋਣਾ ਚਾਹੀਦਾ, ਕਿਉਂਕਿ ਕਈ ਲੋਕ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰੈਜੈਂਟ ਕਰਦੇ ਨੇ ਸੋਸ਼ਲ ਮੀਡੀਆ ਤੇ ਕਿ ਮੈਂ ਆਪਣੇ ਸਰੋਤਿਆਂ ਨਾਲ ਬਹੁਤ ਜੁੜਿਆ ਰਹਿਣਾ, ਮੈਂ ਬਹੁਤ ਨੇੜੇ ਰਹਿਣਾ, ਪਰ ਕਿਤੇ ਨਾ ਕਿਤੇ ਕੂਲ ਬਣਨ ਦੇ ਚੱਕਰ ਦੇ ਵਿੱਚ ਮਾਰ ਖਾ ਜਾਂਦੇ ਆ। ਜ਼ਿਆਦਾ ਕੂਲ ਬਣਨਾ ਕਿਤੇ ਨਾ ਕਿਤੇ ਘਾਤਕ ਸਾਬਤ ਹੁੰਦਾ। ਤੁਹਾਡੀ ਪ੍ਰਾਈਵੇਸੀ ਤੁਹਾਡੇ ਹੱਥ ਵਿੱਚ ਹੈ, ਜਦੋਂ ਸੋਸ਼ਲ ਮੀਡੀਆ 'ਤੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਸ਼ੇਅਰ ਕਰੋਗੇ ਤਾਂ ਘਰ ਕਲੇਸ਼ ਵੀ ਫਿਰ ਲਾਜ਼ਮੀ ਹੈ। ਬਹੁਤ ਲੋਕਾਂ ਦੇ ਤੁਸੀਂ ਨੇ ਘਰ ਟੁੱਟਦੇ ਦੇਖੇ ਆ, ਜਿਹੜੇ ਕਿ ਸੋਸ਼ਲ ਮੀਡੀਆ 'ਤੇ ਵੀਡੀਓਜ਼ ਬਣਾਉਂਦੇ ਸੀ। ਹਰ ਗੱਲ ਨੂੰ ਸੋਸ਼ਲ ਮੀਡੀਆ 'ਤੇ ਸਾਂਝਾ ਕਰਨਾ ਅਤੇ ਉਹਨਾਂ ਦਾ ਨਤੀਜਾ ਉਹਨਾਂ ਨੂੰ ਕੀ ਨਿਕਲਿਆ, ਅੱਜ ਉਹ ਆਪਣੇ ਪਰਿਵਾਰ ਦੇ ਨਾਲੋਂ ਟੁੱਟੇ ਬੈਠੇ ਆ। ਤਾਂ ਇਸ ਲਈ ਸੋਸ਼ਲ ਮੀਡੀਆ ਦੀ ਲਾਈਫ 'ਤੇ ਪਰਸਨਲ ਲਾਈਫ ਵਿੱਚ ਥੋੜ੍ਹਾ ਡਿਫਰੈਂਸ ਹੋਣਾ ਚਾਹੀਦਾ। ਲੋਕ ਸਵਾਦ ਲੈਂਦੇ ਨੇ, ਸੋਸ਼ਲ ਮੀਡੀਆ 'ਤੇ ਇਹ ਜਾਣਕਾਰੀਆਂ ਨਹੀਂ ਸਾਂਝੀਆਂ ਕੀਤੀਆਂ ਜਾ ਸਕਦੀਆਂ। ਕਈ ਗੱਲਾਂ ਹੁੰਦੀਆਂ ਜੋ ਤੁਸੀਂ ਸੋਸ਼ਲ ਮੀਡੀਆ 'ਤੇ ਸਾਂਝੀਆਂ ਨਹੀਂ ਕਰ ਸਕਦੇ, ਤਾਂ ਉਸ ਚੀਜ਼ ਨੂੰ ਧਿਆਨ 'ਚ ਵੀ ਰੱਖਿਆ ਜਾਵੇ। ਬਾਕੀ ਹੁਣ ਅੱਗੇ ਤੁਸੀਂ ਜੋਤੀ ਨੂਰਾ ਅਤੇ ਉਹਨਾਂ ਦੇ ਪਿਤਾ ਦੀ ਇਹ ਵੀਡੀਓ ਦੇਖੋ। ਜੇ ਕੋਈ ਟੁੱਟਿਆ ਪਰਿਵਾਰ ਜੁੜਿਆ ਤਾਂ ਵਾਹਿਗੁਰੂ ਅੱਗੇ ਚੰਗੇ ਦੀ ਅਰਦਾਸ ਕਰਿਆ ਕਰੋ ਕਿ ਇਹ ਸਾਡੇ ਨਾਲ ਨਾ ਹੋਵੇ। ਪਰਿਵਾਰਾਂ ਦੇ ਵਿਛੜੇ ਜੀ ਵਾਪਸ ਬਹੁਤ ਔਖੇ ਜੁੜਦੇ ਨੇ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲਬਾਤ ਕਰਦੇ ਹਾਂ। ਇਹ ਸਨ ਸਾਡੇ ਜੋਤੀ ਨੂਰਾ ਜੀ ਅਤੇ ਬੇਟੀ ਮੇਰੀ, ਅਤੇ ਬੜਾ ਹੀ ਅੱਛਾ ਲੱਗਾ ਅਤੇ ਅੱਜ ਮਿਲੇ ਹਾਂ, ਬੜੀ ਹੀ ਦੇਰ ਬਾਅਦ ਮਿਲੇ ਹਾਂ। ਅਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ, ਅਤੇ ਇੰਨਾ ਕਾਫੀ ਬੱਚੇ ਆ, ਕੋਈ ਗੱਲ ਨਹੀਂ। ਅਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ, ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲਤਾ ਅਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਜੀ।
ਇੱਕ ਵਾਰੀ ਬੋਲ ਦੋ ਜਗਾਰਾ ਜਗਾਰਾ ਸੱਚੀ ਸਰਕਾਰ ਦਾ ਬਹੁਤ ਸੱਚੇ ਦਰਬਾਰ ਕੀ ਜੈ ਬੋਲਦੇ ਤੁਸੀਂ ਜੋਤੀ ਜੀ ਬੋਲੋ ਬੋਲੋ ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੈਸਿੰਗਸ ਆ ਅਤੇ ਤੁਹਾਡਾ ਸਾਰਿਆਂ ਦਾ ਇਹ ਪਿਆਰ ਹੈ ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ ਅਸੀਂ ਕੋਈ ਵੀ ਵੀਡੀਓ ਪਾਉਂਦੇ ਤੁਸੀਂ ਹਰ ਕਮੈਂਟ ਦੇ ਵਿੱਚ ਇਹ ਕਹਿੰਦੇ ਇਕੱਠੇ ਹੋਵੋ ਅਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਅਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰਾ ਤੁਹਾਡਾ ਇਹ ਪਿਆਰ ਆ ਅਤੇ ਬਸ ਇੱਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਅਤੇ ਭੈਣਾਂ ਭਰਾਵਾਂ ਦਾ ਪਿਆਰ ਇੱਦਾਂ ਹੀ ਬਰਕਰਾਰ ਰਹੇ ਔਰ ਅਸੀਂ ਸਾਰੀ ਫੈਮਿਲੀ ਇੱਦਾਂ ਹੀ ਪੁਰਸਕੂਨ ਰਹੀਏ ਅਤੇ ਕੁਛ ਬੰਦੇ ਇੱਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ ਤੋੜ ਦਿੱਤਾ ਜਿਹਨਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ ਉਹ ਬਖੇਰਦੀ ਜਿਹਦੀ ਜਿਹੜੀ ਜ਼ਿਆਦਾ ਕਹਿੰਦੇ ਮਾਲਾ ਸੋਹਣੀ ਹੋਵੇ ਮੈਂ ਖੁਸ਼ੀ ਬਹੁਤ ਹੈ ਮੇਰੇ ਭੈਣ ਭਰਾ ਮਿਲ ਕੇ ਮੈਨੂੰ ਦੱਸ ਇੰਨਾ ਘਰ ਵੀ ਬਹੁਤ ਸੋਹਣਾ ਪਾ ਲਿਆ ਅਤੇ ਥੋੜ੍ਹੇ ਦਿਨ 'ਚ ਸ਼ਿਫਟ ਹੋ ਜਾਣਾ ਅਤੇ ਬਾਕੀ ਸਾਰੇ ਜਣੇ ਇੱਦਾਂ ਪਿਆਰ ਦਿੰਦੇ ਰਹੋ ਇਕੱਠੇ ਹੀ ਆ ਸਾਰੇ ਅਤੇ ਮੰਮੀ ਹੁਣੀ ਆਏ ਡੈਡੀ ਹੁਣੀ ਆਏ ਅਤੇ ਇੱਧਰ ਸਾਡੇ ਖਾਨ ਸਾਹਿਬ ਖਾਨ ਸਾਹਿਬ ਜੋਤੀ ਨੂਰਾ ਇੱਧਰ ਸਾਡੇ ਭਾਅ ਜੀ ਉਸਮਾਨ ਭਾਅ ਜੀ ਆਏ ਆਏ ਹਾਂਜੀ ਤੁਸੀਂ ਬਾਪੂ ਜੀ ਆਏ ਆ ਸਾਨੂੰ ਫੇਰ ਇਕੱਠੇ ਆਏ ਸਾਰੇ ਅਤੇ ਜਿਹੜੇ ਸੀਗੇ ਬੰਦੇ ਕੋਲ ਸਨ ਤੋੜਨ ਵਾਲੇ ਠੀਕ ਗੱਲ ਉਹ ਆਪ ਹੀ ਟੁੱਟ ਗਏ ਉਹ ਆਪ ਹੁਣ ਟੁੱਟ ਗਏ ਅਤੇ ਬਾਪੂ ਸਾਡੇ ਨਾਲ ਤੁਹਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਉੱਤੇ ਆ ਵਾਹ ਜੈ ਬਥੇਰੇ ਜਾਣੇ ਆਏ ਆ ਬਥੇਰੇ ਗਏ ਬਥੇਰੇ ਆ ਗਏ ਪਰ ਕਦੀ ਪਰਿਵਾਰ ਵੀ ਟੁੱਟੇ ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ ਪਰਿਵਾਰ ਹਮੇਸ਼ਾ ਪਰਿਵਾਰ ਜਿਹਨੂੰ ਕਿਹਾ ਹੀ ਗਿਆ ਪਰਿਵਾਰ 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 ਉਹ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣਾ ਫੇਰ ਬਣਦਾ ਪਰਿਵਾਰ ਬਾਪੂ ਸਾਡੇ ਨਾਲ ਤੁਹਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ ਜਿਵੇਂ ਕਿ ਤੁਸੀਂ ਨੇ ਇਹ ਵੀਡੀਓ ਦੇਖੀ ਪਰਿਵਾਰ ਇਕੱਠਾ ਹੋਇਆ ਪਰ ਕਈ ਲੋਕ ਸ਼ਾਇਦ ਹਜੇ ਵੀ ਨਾ ਖੁਸ਼ ਹੋਣਗੇ ਬਾਕੀ ਅਗਲੇ ਦੇ ਘਰ ਦੀਆਂ 100 ਮਜਬੂਰੀਆਂ ਹੁੰਦੀਆਂ ਬਹੁਤ ਸਾਰੇ ਕਾਰਨ ਰਹੇ ਹੋਣਗੇ ਕਿ ਅਲੱਗ ਰਹਿਣਾ ਪਿਆ ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਕਮੈਂਟ ਜ਼ਰੂਰ ਕਰਿਓ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ ਆਪਣੇ ਪਿੰਡ ਸ਼ਹਿਰ ਦਾ ਨਾਮ ਵੀ ਜ਼ਰੂਰ ਲਿਖਿਓ ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜਾਂਦੇ ਜਾਂਦੇ ਫੋਲੋ ਵੀ ਜ਼ਰੂਰ ਕਰ ਲਿਓ